श्रीकाल जी सारिआं नूं, होप तुसीं सारे ठीक होवोगे। तुहाडा स्वागत है अज दे नवे व्लॉग दे विच। सो अज असीं जा रहे सी कॉर्नस ते नाल मेरा फ्रेंड आ सागर। की हाल चाल आ? वधिया कहिंदे आ। मौसम किद्दां अज? मौसम ठीक आ, वैसे तां इन्ने टाइम च गर्मी लगण लग गई पर नहीं लगी, वधिया लगदा। ते वैसे गर्मी बहुत ज़्यादा हो गई आ, ते बस अज मौसम थोड़ा वधिया वी आपां बाहर घूम फिर सकदे आ, ते थोड़ी हवा भी चल रही है। चलो गर्मी तो जी हैगी है, हवा करके थोड़ा ठीक आ। सो आप चलते हाँ, कि करना हूँ आप पीए पहला जूस पीए की पीए जूस आप रहन देना पहले कॉफ़ी पीने ओके कॉफ़ी पीने फिर तेरा वो जो बस्ता कार्ड है उन्हें पैसे पाने फिर एक गोगल लैनी है ठीक है। हाँ वो भी देखते हैं। कल की होया, मेरे को बस का कार्ड से जब मैं बस च एंटर किया तो कार्ड एक्सपायर से, तो हूँ एक कार्ड के पैसे पवाने जे वो चलता होया ठीक आ, नहीं तो न्यू ले लाँगे। तो एक दो कम करके फिर चलते हैं आप। यह जी कॉफी शॉप चलते हैं अंदर। मेरी वाली च मिठा पवाली ज़्यादा ठीक आ, मेरी कॉफी है ब्रदर। वैसे अज भीड़ घट है ना? है हाँ, अज रश घट, शाम नूं होगा रश। इत्थे बहुत ज़्यादा भीड़ होंदी आ क्योंकि इत्थे थोड़ा टैक्सी वाले ड्राइवर वगैरह भी आउंदे आ, तां अज भीड़ घट है तो इस करके थोड़ा टाइम आ कि आपां नूं वेले सिर चाह कॉफी मिल सकती है। लंघे मौत भी ना जिंदे कोल दी नहीं तूं उहने नाल मिलावे अखियां, सिद्धू मूसेवाला लै जांगे। मुंबई नूं गर्मी लग रही है, टी-शर्ट दे विच रख दे। टी शर्ट चेंज कर लिया ओके, चल चक लेने भी आप देख सकते हो। कपड़े कुपड़े ले लो, पहले भी प्रमोशन कर देने बहुत बढ़िया A1 प्रमोशन कर दिए। हाँ देखो जी ये बंदा देख लो। सारा काम डन करके हुण जा रहे हैं मैट्रो स्टेशन, तो उस तो बाद जाना कॉर्नस ते। सो आप पहुँच चुके हैं मैट्रो स्टेशन, पर अंदर आके वधिया लगता क्योंकि बाहर बहुत ज़्यादा गर्मी है, तो अंदरली जगह से मास्क पाना भी जरूरी है। लग गया प्यास के भुख, एनर्जी लो हुई है, एनर्जी लो हुई है, हुण दूध लेना है। सही है, सोया मिल्क, सोया मिल्क। बस आप 2 मिनटा तक कॉर्नस से पहुँचने वाले हाँ, तो पता हैगी गर्मी भी हैगी पर थोड़ी हवा चलती है, इन्हें करके इन्नी गर्मी महसूस हो नहीं रही। तो मैं तुम्हें थोड़ा जहा दिखावा, इतने ईरानी मार्केट भी है, फिर ही मार्केट बहुत सोहनी आ, तो वह सामने रहा कॉर्नस एरिया, तो आप चलते हैं उत्थे। आप पहुँच गए कॉर्नस, तो इधर लोग फोटो करा रहे, तो यह सारा कॉर्नस का एरिया है। बैक साइड से सिटी सेंटर आ, तो ये जड़े वगैरह वा ये 10 रुपए हाल लेंदे, तो आप नाइट टाइम चलते आ। तो इधर बैक साइड से म्यूजियम आ, तो इधरली साइड बहुत लंबा एरिया है, तो ये बैक साइड से ईरानी मार्केट आवाजी, इतने होटल वगैरह वो सामने भी एक म्यूजियम है, बहुत एरिया घंट है। वैसे इतने थोड़ा कम चलता पे, तो इस करके थोड़ी जनता घट आई है, लेकिन बड़ी जनता आती है। मेरी बैक साइड से तुम देख सकते हो व्यू कि आ रहा है। वैसे तो गर्मी काफ़ी ज़्यादा आ, सूरज सिर के उत्ते आ, इस करके पसीना भी बहुत आ रहा है, तो इतने पानी चल रहा। आ गई पानी वाली बोतल कम, आ गई पानी वाली बोतल कम, गर्मी गर्मी बहुत ज्यादा है ना, गर्मी करके अजे लोग घट आए ने ना।
ਇੱਥੇ ਥੋੜਾ ਕੰਟਰੈਕਸ਼ਨ ਲੈਣ ਦਾ ਕੰਮ ਚੱਲਦਾ ਪਿਆ ਇਹਨੂੰ ਪਤਾ ਨਹੀਂ ਰਿਪੇਅਰ ਕਰ ਰਹੇ ਆ ਪਤਾ ਨਹੀਂ ਕੋਈ ਹੋਰ ਨਵੀਂ ਚੀਜ਼ ਟਰਾਈ ਕਰ ਰਹੇ ਕੋਈ ਬਣਾਉਣ ਦੀ ਇਹ ਦੇਖੋ ਇੱਧਰ ਸਾਰਾ ਕੰਮ ਚੱਲਦਾ ਪਿਆ ਇਹਨੂੰ ਬਣਾਉਣ ਦਾ ਉਹ ਕਰੋਸ਼ਿਪ ਆ ਉਹ ਇੱਥੇ ਬਣਾਉਣਾ ਆਈਸਲੈਂਡ ਹੈ ਉੱਥੇ ਜਾਂਦੇ ਆ ਹੋਟਲ ਆ ਕੋਈ ਉੱਥੇ ਆਈਸਲੈਂਡ ਆ ਅਤੇ ਉੱਥੇ ਜਾਂਦੇ ਆ ਇਹਨਾਂ ਨੂੰ ਠੀਕ ਹੈ ਦੇਖੋ ਇਹ ਬੋਰਡ ਚੱਲ ਰਹੇ ਆ ਅਤੇ ਰਾਤ ਦੇ ਟਾਈਮ ਤਾਂ ਇਹ ਸਾਰੇ ਚੱਲਣਗੇ ਹੁਣ ਤਾਂ ਇੱਕ ਸ਼ਾਇਦ ਇਹਨਾਂ ਸਪੈਸ਼ਲ ਜਿਹੜੇ ਆਏ ਹੋਣੇ ਆ ਟੂਰਿਸਟ ਵਗੈਰਾ ਜਾਂ ਕੋਈ ਇੱਥੇ ਰਹਿਣ ਵਾਲੇ ਉਹਨਾਂ ਨੇ ਚਲਵਾਇਆ ਇੱਕ ਵੈਸੇ ਰਾਤ ਨੂੰ ਇਹ ਸਾਰੇ ਚੱਲਦੇ ਆ ਅਤੇ ਵਿੱਚ ਗਾਣੇ ਵੀ ਲਾਉਂਦੇ ਆ ਸਾਰੇ ਇੰਜੋਏ ਕਰਦੇ ਆ ਨੱਚਦੇ ਆ ਟੱਪਦੇ ਆ ਹੁਣ ਅਸੀਂ ਵਾਪਸ ਜਾ ਰਹੇ ਹਾਂ ਕਿਉਂਕਿ ਇੱਥੇ ਥੋੜ੍ਹਾ ਕੰਟਰੈਕਸ਼ਨ ਲੈਣ ਦਾ ਕੰਮ ਵਗੈਰਾ ਚੱਲਦਾ ਪਿਆ ਅਤੇ ਇਸ ਕਰਕੇ ਜ਼ਿਆਦਾ ਓਪਨ ਨਹੀਂ ਹੈਗਾ ਜੋ ਘੁੰਮਣ ਵਾਲੀਆਂ ਜਗ੍ਹਾ ਸੀ ਉੱਥੇ ਕੰਮ ਚੱਲ ਰਿਹਾ ਹੁਣ ਥੋੜ੍ਹੀ ਵਾਲੀ ਭੁੱਖ ਲੱਗੀ ਆ ਅਤੇ ਹੁਣ ਕੁਛ ਜਾ ਕੇ ਖਾਂਦੇ ਹਾਂ ਇਰਾਨੀ ਮਾਰਕੀਟ 'ਚ ਨਾਲੇ ਏ ਸੀ ਥੱਲੇ ਥੋੜ੍ਹਾ ਟਾਈਮ ਬਹਿੰਦੇ ਹਾਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਪਸੀਨਾ ਬਹੁਤ ਜ਼ਿਆਦਾ ਆਉਣ ਦਿਆ ਇੱਧਰ ਇਹਨਾਂ ਦਾ ਸ਼ੂਟ ਚੱਲ ਰਿਹਾ ਅਤੇ ਉਹ ਸਾਗਰ ਜਾ ਰਿਹਾ ਕਿਉਂਕਿ ਇੱਧਰ ਨੂੰ ਰਸਤਾ ਇੱਧਰ ਟ੍ਰੈਫਿਕ ਵਗੈਰਾ ਉੱਥੇ ਕ੍ਰੋਸ ਕਰਨਾ ਮੁਸ਼ਕਲ ਹੁੰਦਾ ਅਤੇ ਬਾਕੀ ਆ ਪਾਰਕ ਦੇਖੋ ਵਧੀਆ ਇੱਥੇ ਬੈਂਡ ਬੂਨ ਨੂੰ ਸ਼ਾਮ ਨੂੰ ਕਾਫੀ ਲੋਕ ਆਉਂਦੇ ਆ ਪਰ ਹੁਣ ਗਰਮੀ ਕਰਕੇ ਥੋੜ੍ਹੇ ਲੋਕ ਘੱਟ ਗਏ ਆ ਮੇਰੀ ਬੈਕ ਸਾਈਡ 'ਤੇ ਇਹ ਆ ਇਰਾਨੀ ਮਾਰਕੀਟ ਅਤੇ ਇੱਥੇ ਬਹੁਤ ਘੈਂਟ ਘੈਂਟ ਲੋਕੇਸ਼ਨ ਆ ਫੋਟੋਆਂ ਖਿੱਚਣ ਵਾਸਤੇ ਅਤੇ ਪਿੱਛੇ ਬਹੁਤ ਸਾਰੇ ਕਬੂਤਰ ਤੁਸੀਂ ਦੇਖ ਹੀ ਸਕਦੇ ਹੋ ਬਹੁਤ ਪੁਰਾਣੀ ਬਿਲਡਿੰਗ ਆ ਤਾਂ ਤੁਸੀਂ ਦੇਖ ਸਕਦੇ ਹੋ ਜਿੱਦਾਂ ਓਲਡ ਹੁੰਦਾ ਸੀ ਇਹਨਾਂ ਦਾ ਕਤਰੀਆਂ ਦਾ ਘਰ ਵਗੈਰਾ ਉੱਦਾਂ ਦੀ ਬਿਲਡਿੰਗ ਆ ਅਤੇ ਇੱਥੇ ਵੈਸੇ ਜ਼ਿਆਦਾਤਰ ਤਾਂ ਲੋਕ ਸ਼ਾਮ ਨੂੰ ਆਉਂਦੇ ਆ 6 ਵਜੇ ਤੋਂ ਬਾਅਦ ਅਤੇ ਇੱਥੇ ਹਰ ਸਮਾਨ ਮਿਲਦਾ ਜਿੱਦਾਂ ਕੋਈ ਦੇਸੀ ਦਵਾਈਆਂ ਵੀ ਹਰ ਚੀਜ਼ ਮਿਲਦੀ ਆ ਖਾਣ ਨੂੰ ਸੌਦਾ ਦੇਸੀਆਂ ਜੜੀਆਂ ਬੂਟੀਆਂ ਸਭ ਕੁਛ ਮਿਲਦਾ ਇਹਦੇ ਵਿੱਚ ਇਹ ਦੇਖ ਸਕਦੇ ਹੋ ਤੁਸੀਂ ਸਾਰਾ ਇੱਥੇ ਜੜੀਆਂ ਬੂਟੀਆਂ ਦਾ ਹੀ ਸਮਾਨ ਆ ਦੇਸੀ ਦਵਾਈਆਂ ਵਗੈਰਾ ਦਾ ਵੈਸੇ ਘੈਂਟ ਲੱਗ ਰਿਹਾ ਇਹਦੇ ਵਿੱਚ ਨਜ਼ਾਰਾ ਏਸੀ ਆ ਥੋੜ੍ਹਾ ਠੰਡਾ ਬਾਕੀ ਘੈਂਟ ਆ ਕਿਉਂਕਿ ਮੈਂ ਤਾਂ ਅੰਦਰ ਪਹਿਲੀ ਵਾਰੀ ਆਇਆ ਬਾਹਰੋਂ ਤਾਂ ਬਹੁਤ ਵਾਰੀ ਦੇਖ ਕੇ ਗਏ ਹਾਂ ਹੁਣ ਅਸੀਂ ਮਾਰਕੀਟ ਤੋਂ ਬਾਹਰ ਆ ਗਏ ਸੀ ਕਿਉਂਕਿ ਅੰਦਰ ਤਾਂ ਸਾਰਾ ਸਮਾਨ ਹੀ ਜਿੰਨਾ ਵੀ ਆ ਦੇਸੀ ਦਵਾਈਆਂ ਵਗੈਰਾ ਦਾ ਇੱਦਾਂ ਹੀ ਆ ਅਤੇ ਖਾਣ ਪੀਣ ਲਈ ਤਾਂ ਇੱਧਰ ਹੋਟਲ ਵਗੈਰਾ ਨੇ ਕਿਉਂਕਿ ਅਸੀਂ ਪਹਿਲਾਂ ਵੀ ਇੱਥੇ 1-2 ਵਾਰੀ ਆਏ ਹੋਏ ਹਾਂ ਤਾਂ ਇੱਥੋਂ ਜੂਸ ਵਗੈਰਾ ਪੀਤਾ ਹੁਣ ਉੱਧਰ ਜਾ ਰਹੇ ਹਾਂ ਦੇਖਦੇ ਹਾਂ ਉੱਥੇ ਕੀ ਮਿਲਦਾ ਖਾਣ ਨੂੰ ਇੱਕ ਡਬਲ ਬਰਗਰ ਲੈ ਲੈਂਦੇ ਹਾਂ ਗਰਮੀ ਕਰਕੇ ਬਹੁਤ ਬੁਰਾ ਹਾਲ ਹੋਇਆ ਪਿਆ ਅਤੇ ਪਸੀਨਾ ਵੀ ਬਹੁਤ ਆ ਰਿਹਾ ਇੱਥੇ ਥੋੜ੍ਹਾ ਬਾਹਰ ਹੈ ਪਰ ਏਰੀਆ ਪਰ ਪੱਖੇ ਲੱਗੇ ਹੋਏ ਨੇ ਪੱਖਿਆਂ ਕਰਕੇ ਥੋੜ੍ਹਾ ਵਧੀਆ ਫੀਲ ਹੋ ਰਿਹਾ ਇੰਨਾ ਲਾਇਆ ਹੋਇਆ ਇੱਥੇ ਦੇਸੀ ਜੁਗਾੜ ਪੱਖਿਆਂ ਦਾ ਔਡਰ ਕੀਤਾ ਸੀ ਬਰਗਰ ਦਾ ਆ ਗਿਆ ਟੇਸਟੀ ਆ ਵਧੀਆ ਖਾਣ 'ਚ ਥੋੜ੍ਹਾ ਖਾ ਪੀ ਕੇ ਢਿੱਡ ਨੂੰ ਸਕੂਨ ਹੋ ਗਿਆ ਹੁਣ ਥੋੜ੍ਹਾ ਟਾਈਮ ਘੁੰਮਦੇ ਹਾਂ ਫਿਰ ਉਸ ਤੋਂ ਬਾਅਦ ਜਾਵਾਂਗੇ ਘਰ ਸ਼ਾਮ ਦਾ ਟਾਈਮ ਹੋ ਗਿਆ ਅਤੇ ਹੁਣ ਸਾਰੇ ਲੋਕ ਘੁੰਮਣ ਵਾਸਤੇ ਬਾਹਰ ਆ ਰਹੇ ਨੇ ਇਹ ਦੇਖੋ ਬਿੱਲੀਆਂ ਦੇ ਬੱਚੇ ਵੀ ਬਾਹਰ ਘੁੰਮਣ ਆਏ ਆ ਪਤਾ ਨਹੀਂ ਇੰਨਾ ਗਰਮੀ 'ਚ ਕਿੱਦਾਂ ਰਹਿੰਦੇ ਆ ਇਹ ਲੱਗਦਾ ਇੱਧਰ ਏ ਸੀ ਆ ਇਹਦੇ ਉੱਤੇ ਏ ਸੀ ਚੱਲਦਾ ਮੈਨੂੰ ਲੱਗਦਾ ਇਹਦੇ ਉੱਤੇ ਗਰਮੀ ਦੇ ਟਾਈਮ ਇਹਦੇ ਉੱਤੇ ਹੀ ਰਹਿੰਦੇ ਹੋਣਗੇ ਇਹ ਏ ਸੀ ਚੱਲ ਰਿਹਾ ਥੱਲੇ ਸਾਹਮਣੇ ਸਨਸੈੱਟ ਹੋ ਰਿਹਾ ਬਹੁਤ ਹੀ ਘੈਂਟ ਵਿਊ ਆ ਰਿਹਾ ਬਾਕੀ ਆ ਦੇਖੋ ਚਿੜੀਆਂ ਇਹ ਵੀ ਗਰਮੀ ਘੱਟ ਹੋਈ ਆ ਹੁਣ ਬਾਹਰ ਨਿਕਲੀਆਂ ਰਾਤ ਹੋ ਗਈ ਆ ਸਾਰਾ ਘੁੰਮ ਫਿਰ ਲਿਆ ਅਤੇ ਹੁਣ ਅਸੀਂ ਜਾ ਰਹੇ ਹਾਂ ਘਰ ਇੱਥੋਂ ਮੈਟਰੋ 'ਤੇ ਜਾਵਾਂਗੇ ਅਤੇ ਬਾਅਦ 'ਚੋਂ ਬਲਾਜੂ ਤੋਂ ਦੇਖਦੇ ਹਾਂ ਬੱਸ ਮਿਲੀ ਬੱਸ 'ਤੇ ਚੱਲ ਜਾਵਾਂਗੇ ਟੈਕਸੀ ਮਿਲੀ ਟੈਕਸੀ 'ਤੇ ਚੱਲ ਜਾਵਾਂਗੇ ਸਾਗਰ ਦਾ ਕਾਰਡ ਪੰਚ ਨਹੀਂ ਹੋਇਆ ਉਹ ਬੈਲੈਂਸ ਪਵਾਉਣ ਗਿਆ ਹੋਇਆ ਮੈਟਰੋ ਸਟੇਸ਼ਨ ਦੇ ਅੰਦਰ ਆ ਕੇ ਨਾ ਏ ਸੀ ਚੱਲਦਾ ਸਰੀਰ 'ਚ ਜਾਨ ਆ ਜਾਂਦੀ ਆ ਮੈਂ ਕਿਹਾ ਅੱਜ ਛੁੱਟੀ ਕਰਕੇ ਹੈ ਨਾ ਕਾਫੀ ਜਨਤਾ ਹੋ ਗਈ ਮੈਟਰੋ 'ਚ ਹਰ 2-3 ਦਿਨ ਬਹੁਤ ਭੀੜ ਰਹਿਣੀ 3 ਦਿਨ ਰਸ਼ ਰਹਿਣਾ ਕਾਫੀ ਦੁਨੀਆ ਆ ਗਈ 3 ਦਿਨ ਇੱਧਰ ਰਹਿਣਾ
ਆਪਾਂ ਚੈੱਕ ਕਰ ਲਈਏ ਫੈਮਿਲੀ ਵਾਲਾ ਤਾਂ ਨਹੀਂ ਸਟੈਂਡਰਡ ਹੈਗਾ ਫੈਮਿਲੀ ਵਾਲਾ ਅਲੱਗ ਆ ਨਾ ਕਾਫੀ ਆ ਅੱਜ ਮੈਟਰੋ 'ਚ ਛੁੱਟੀ ਕਰਕੇ ਸੀਟ ਮਿਲ ਗਈ ਇੰਨਾ ਬੰਦਾ ਨਹੀਂ ਮਿਲਿਆ मैट्रो विचों हुण बाहर आके ते हुण ऊबर ते जा रहे हैं घर बस कार्ड तो हैगा पर बस का या टाइम का पता नहीं वो किन्ने टाइम बाद आएगी तो यह सोचा भी टाइम काफ़ी ज़्यादा हो गया तो हुण ऊबर करके घर चलीए अज छुट्टी आ ते छुट्टी करके ट्रैफिक भी बहुत ज़्यादा आ रोड से आपा पहुँच चुके हैं जी हुण अपने एक साहब का घर ही तो हुण थोड़ी वाली भुख लगी इतों जूस वगैरह पी के चलांगे घर सोवांगे जाके तो अज का व्लॉग तुसी इंजॉय किया होना तो सोचा कि कतर दियाँ कुछ जगह दिखा दिए तुहानू आप घूमते रहने ते नाल थोड़ा वाला व्लॉग भी कर लीदा ओके जी सत श्री अकाल सारयां नू।